वाहिगुरु जी का खालसा, वाहिगुरु जी की फतेह। वेलकम बैक टू योर ओन यूट्यूब चैनल प्रोफेसर के पुष्पिंदर सिंह। की हाल है सारिया के? आओ अज आप एक नवा विषय जोड़ा है वह डिस्कस करते हैं, जिड़ा कि आंदा है बी एड के करिकुलम जेंडर स्कूल एंड सोसाइटी के अधीन। इस विषय के आप गल करांगे लिंग भेद की पहचान और समाजीकरण में धर्म की भूमिका, रोल ऑफ रिलीजन इन जेंडर आइडेंटिफिकेशन एंड सोशलाइजेशन। वख वख धर्मां दी जे गल करिए आपां तां वख वख धर्मां दे विच रोल जिहड़े ने उह डिफाइन कीते गए ने ऑलरेडी, है ना। तो जे आपां वेद पुराण सिमृतियां दी गल करिए, जे आपां कुरान शरीफ जी दी गल करिए, जे गुरु ग्रंथ साहिब दी गल करिए, जे बाइबल जी दी गल करिए, जाइडस जी दी गल करिए, जिन्ने भी धार्मिक ग्रंथ ने उन्हां दी गल करिए, तां उन्हां दे विच हरेक दे विच किते ना किते अपने आप नूं, हरेक इंसान नूं जीव इस्त्री मन्निया गया है। कि कहा गया भी जिहड़ा अकाल पुरख आ सिर्फ उही मेल है, मर्द उही आ, मर्द गमणा, ते बाकी सारे जिहड़े असीं आ असीं जीव इस्त्रियां आ। हरेक धर्म दे धार्मिक ग्रंथ विच ਇਹ ਗੱਲ ਕਹੀ ਗਈ ਹੈ, ਪਰ ਜਿਹੜਾ ਆਪਾਂ ਇੱਥੇ ਡਿਫਾਈਨ ਕਰਨ ਲੱਗਿਆ ਹੈ, ਜੋ ਆਪਾਂ ਟੋਪਿਕ ਡਿਸਕਸ ਕਰਾਂਗੇ ਇੱਥੇ, ਉਹ ਸਾਰੇ ਜਿਹੜੇ ਨੇ ਉਹ ਆਪਾਂ ਡਿਸਕਸ ਕਰਾਂਗੇ ਕਿ ਉਹਨਾਂ ਧਾਰਮਿਕ ਗ੍ਰੰਥਾਂ ਨੂੰ ਅਤੇ ਉਹਨਾਂ ਧਰਮਾਂ ਦੇ ਜੋ ਆਈਡੀਓਲੋਜੀ ਆ ਉਹਨੂੰ ਪੁਜਾਰੀ ਸ਼੍ਰੇਣੀ ਕਿਸ ਤਰੀਕੇ ਨਾਲ ਇੰਟਰਪ੍ਰੇਟ ਕਰਕੇ ਸਾਡੇ ਸਾਹਮਣੇ ਪੇਸ਼ ਕਰਦੀ ਹੈ ਅਤੇ ਕਿੱਦਾਂ ਸਮਾਜ ਵਿੱਚ ਸਾਨੂੰ ਵਿਚਰਨ ਲਈ ਪ੍ਰੇਰਿਤ ਕਰਦੀ ਹੈ, ਉਹਦੇ 'ਤੇ ਆਪਾਂ ਗੱਲ ਕਰਾਂਗੇ। ਅਤੇ ਆਓ ਅੱਜ ਦਾ ਟੋਪਿਕ ਸਟਾਰਟ ਕਰਦੇ ਹਾਂ, ਜਿਹਦਾ ਟਾਈਟਲ ਹੈ रोल ऑफ रिलीजन इन जेंडर आइडेंटिटीज एंड सोशलाइजेशन। पहला पॉइंट की आप गल करते हैं, पहला पॉइंट है रोल ऑफ रिलीजन इन डिफरेंट सोसाइटीज, वक् वक् समाजा विच धर्म की भूमिका। आप जदों एक धर्म की गल करनी हो तो अपने को कई कंट्रीज ने जिथे एक एक धर्म प्रोस्पर कर रहा, जो आप धर्मां की गल करते हैं ना, ज़्यादा धर्मां की गल करिए, जे आपां सारे धर्मां दे सुमेल दे समाज की गल करिए, अपने अपने लिए सब तो वधिया एग्जाम्पल हुंदी है भारत की गल करो, तो भारतीय समाज की जो आप गल करते हैं, भारतीय समाज के हिंदू सिख मुस्लिम ईसाई तो कुछ बोधी पारसी जैनी धर्म के फॉलोअर्स सानू मिल जाते हैं जो इत्थे वसदे ने। हुण इन्हां धर्मां दे विच सारे लोग जिहड़े ने वख-वख ढंगां नाल अपने धर्म की पालना करते हैं। जे आपां मेजोरिटी की गल करिए तो मेजोरिटी दे विच आउंदा है हिंदू धर्म, तो हिंदू धर्म के जिहड़े लोग ने उन्हां दी जिन्नियां भी रौह रीतां ने, है ना, जिन्नियां भी मतलब जेंडर की जो भूमिका होएगी, रोल ऑफ जेंडर होगा, है ना, लिंग भेद की पहचान करनी है भी कि लिंग की की भूमिका होगी, मर्द की की भूमिका होगी, औरत की की भूमिका होगी, ये ज़्यादातर उच्ची जात ते मतलब जात ते आधारित हुंदा है, जां फिर तुहाडे पैसे ते आधारित हुंदा कि तुसी किन्ने अमीर हो, किन्नी तुहाडे कोल इन्फ्लुएंशियल पावर है, ते जां फिर सिद्धा सिद्धे तौर ते तुहाडी जात जो समाजिक जात ने जिहदे विच चिन्ह चार वर्ण आ जांदे ने शूद्र वैश खत्री ते ब्राह्मण, ते आ चार आ जांदे ते उहनां दे चारां दे जो पावर्स ने उहदे आधार ते लिंग दी जो भेद है वह किया जाता है। दूसरा पॉइंट अपने को आ जाता बेसिक ऑफ नॉर्म्स इन सोसाइटी, बेसिस ऑफ नॉर्म इन सोसाइटी, दूसरा पॉइंट है बेसिस ऑफ नॉर्म इन सोसाइटी, समाज विच नियमां दी बुनियाद, समाज विच नियमां दी बुनियाद। देखो पुराने समय विच भारतीय समाज विच ना मर्दां दा बहुत दबदबा सी, आपां नूं देखण नूं मिलदा है ना कि मर्दां दा बहुत दबदबा सी, औरतां नूं घर दे कम्मां लई रख्या जांदा सी, या कहा जांदा सी कि औरत जिहड़ी आ उहनूं परदे च रहना चाहीदा, घुंड कढ के रखना, है ना, उह जिहड़ियां ने तां उह धार्मिक विश्वास जिहड़ा सी मनुखी कारजां ते मापदंडां लई दिशा निर्देश दिंदा रहिंदा सी। उहदे विच की हो जांदा सी कि कई थावां ते आ के औरतां दी जो कदर कदर है उह ਘੱਟ ਦੇਖੀ ਜਾਂਦੀ ਸੀ, ਪਰ ਮੇਰੇ ਨਜ਼ਰੀਏ ਦੇ ਵਿੱਚ ਇਹ ਹੁੰਦਾ ਆ ਕਿ ਉਸ ਸਮੇਂ ਦੇ ਮਰਦ ਜੋ ਸੀ ਉਹ, ਅੱਜ ਵੀ ਅਸੀਂ ਦੇਖਦੇ ਹਾਂ ਕਿ ਮਰਦਾਂ ਦੀ ਜੋ ਦੇਖਣੀ ਆ, ਜੋ ਮਰਦਾਂ ਦੀ ਸਾਈਕੋਲੋਜੀ ਆ, ਉਹ ਸਾਈਕੋਲੋਜੀ ਦੇ ਵਿੱਚ ਇੱਕ ਕਿਤੇ ਨਾ ਕਿਤੇ ਕਾਣਤ ਹੈ, ਹੈ ਨਾ, ਵੀ ਉਸ ਸਾਈਕੋਲੋਜੀ ਦੇ ਵਿੱਚ ਕਿਸ ਤਰ੍ਹਾਂ ਕਹੀਏ, ਮੈਂ ਵਰਡ ਗੰਦ ਵਰਡ ਯੂਜ਼ ਕਰਨਾ ਚਾਹੁੰਦਾ, ਪਰ ਉਹਨੂੰ ਕਿਸੇ ਸੋਫਿਸਟੀਕੇਟਡ ਵਰਡ ਨਾਲ ਯੂਜ਼ ਕਰਨਾ ਚਾਹੁੰਦਾ, ਉਹਨਾਂ ਦੀ ਸੋਚ ਵਿੱਚ ਗਿਰਾਵਟ ਹੈ
ਤਾਂ ਉਸ ਗਿਰਾਵਟ ਨੂੰ ਦੇਖਦੇ ਹੋਏ ਹੀ ਸਿਆਣੇ ਲੋਕਾਂ ਨੇ ਕਿਹਾ ਸੀ ਵੀ ਔਰਤ ਪਰਦੇ ਵਿੱਚ ਰਹੇ, ਔਰਤ ਤੇ ਘਰ ਦੇ ਕੰਮ ਕਰੇ, ਹੈ ਨਾ, ਘਰ ਦੇ ਅੰਦਰ ਰਹੇ। ਪਰ ਹਰੇਕ ਧਰਮ ਦੇ ਵਿੱਚ ਨਹੀਂ ਇਹ ਹੋਇਆ। ਜਿਵੇਂ ਇਸਲਾਮ ਦੇ ਵਿੱਚ ਅੱਜ ਵੀ ਕਿਹਾ ਜਾਂਦਾ ਕਿ ਜੋ ਔਰਤ ਦੀ ਸ਼ਰਮਗਾਹ ਆ ਉਹਦੀ ਹਿਫਾਜ਼ਤ ਕਰਨੀ ਹੈ ਨਾ, ਔਰਤ ਨੇ ਬੁਰਕਾ ਪਾ ਕੇ ਰੱਖਣਾ ਆ। ਈਵਨ ਕਿ ਮਰਦ ਨੂੰ, ਮੇਰਾ ਇੱਕ ਫਰੈਂਡ ਹੈ, ਮੁਸਲਿਮ ਫਰੈਂਡ ਹੈ ਮੇਰਾ, ਉਹਨੇ ਮੈਨੂੰ ਦੱਸਿਆ ਕਿ ਮਰਦ ਨੂੰ ਵੀ ਹਦਾਇਤਾਂ ਨੇ ਮੁਹੰਮਦ ਪੈਗੰਬਰ ਮੁਹੰਮਦ ਜੀ ਦੇ ਦੁਆਰਾ, ਅੱਲਾਹ ਤਾਲਾ ਦੇ ਦੁਆਰਾ ਉਹਨਾਂ ਨੂੰ ਵੀ ਹਦਾਇਤਾਂ ਨੇ ਕਿ ਮਰਦ ਨੇ ਵੀ ਔਰਤ ਦੀ ਸ਼ਰਮਗਾਹ ਜਾਂ ਔਰਤ ਦੀ ਅੱਖ ਝੱਕ ਪਾ ਕੇ ਨਹੀਂ ਦੇਖਣਾ, ਉਹਨੇ ਅੱਖਾਂ ਨੀਵੀਆਂ ਰੱਖਣੀਆਂ ਨੇ, ਨੀਚੇ ਵੱਲ ਨੂੰ ਰੱਖਣੀਆਂ ਨੇ, ਤਾਂ ਕਿ ਦੋਨੇ ਇੱਕ ਦੂਜੇ ਦੀ ਬਰਾਬਰ ਇੱਜ਼ਤ ਅਤੇ ਰਿਸਪੈਕਟ ਕਰ ਸਕਣ। ਇਸੇ ਤਰ੍ਹਾਂ ਹਿੰਦੂ ਧਰਮ ਦੇ ਵਿੱਚ ਇਹ ਗੱਲ ਕੀਤੀ ਜਾਂਦੀ ਹੈ ਕਿ ਔਰਤ ਨੂੰ ਘੁੰਡ ਕੱਢ ਕੇ ਰੱਖਣਾ ਅਤੇ ਔਰਤ ਦੇ ਘੁੰਡ ਦੀ ਇੱਜ਼ਤ ਕਰਨੀ ਹੈ, ਮਰਦ ਨੇ ਔਰਤ ਦੇ ਘੁੰਡ ਦੀ ਵੀ ਰਿਸਪੈਕਟ ਕਰਨੀ ਹੈ। ਫਿਰ ਥਰਡ ਆਪਣੇ ਕੋਲ ਆ ਜਾਂਦਾ ਰਿਲੀਜਨ ਐਂਡ ਮੈਰਿਜ। ਥਰਡ ਪੁਆਇੰਟ ਆਪਾਂ ਡਿਸਕਸ ਕਰਾਂਗੇ ਰਿਲੀਜਨ ਐਂਡ ਮੈਰਿਜ, ਧਰਮ ਅਤੇ ਵਿਆਹ। ਕਾਨੂੰਨ ਵਿਆਹ ਹੋ ਜਾਂਦਾ ਹੈ, ਆਪਾਂ ਸਾਰੇ ਮੰਨਦੇ ਹਾਂ, ਪਰ ਕਾਨੂੰਨ ਤੋਂ ਪਹਿਲਾਂ ਧਰਮ ਨੇ ਕਿਹਾ ਕਿ ਸਮਾਜ ਵਿੱਚ ਵਿਚਰਨ ਲਈ ਦੋ ਜਿਹੜੇ ਸਾਕ ਸੰਬੰਧੀ ਨੇ, ਦੋ ਲਿੰਗ ਨੇ, ਉਹ ਆਪਸ ਦੇ ਵਿੱਚ ਕੁਝ ਕੌਲ ਕਰਾਰ ਕਰਨਗੇ, ਆਪਣੇ ਪੇਰੈਂਟਸ ਦੇ ਸਾਹਮਣੇ ਉਹ ਕੌਲ ਕਰਾਰ ਕਰਨਗੇ, ਕੁਝ ਕੁ ਰੀਤੀ ਰਿਵਾਜ਼ ਹੋਣਗੇ, ਉਹਨੂੰ ਫੋਲੋ ਕਰਕੇ ਫੇਰ ਹੀ ਆਉਣਾ। ਜਿਵੇਂ ਹਿੰਦੂ ਧਰਮ ਦੇ ਵਿੱਚ ਫੇਰੇ ਹੁੰਦੇ ਨੇ, ਹੈ ਨਾ, ਅੱਗ ਦੇ ਦੁਆਲੇ ਫੇਰੇ ਲਏ ਜਾਂਦੇ ਆ, ਸੱਤ, ਉਹਨਾਂ ਸੱਤ ਫੇਰਿਆਂ ਦੇ ਵਿੱਚ ਵਚਨ ਕੀਤੇ ਜਾਂਦੇ ਨੇ ਔਰਤ ਦੁਆਰਾ ਅਤੇ ਮਰਦ ਦੁਆਰਾ। ਇਸੇ ਤਰ੍ਹਾਂ ਹੀ ਸਿੱਖ ਧਰਮ ਦੇ ਵਿੱਚ ਲਾਵਾਂ ਹੁੰਦੀਆਂ ਨੇ, ਉਹਨਾਂ ਲਾਵਾਂ ਦੇ ਵਿੱਚ ਗੁਰੂ ਮਹਾਰਾਜ ਉਪਦੇਸ਼ ਦਿੰਦੇ ਨੇ, ਉਹਨਾਂ ਉਪਦੇਸ਼ਾਂ ਨੂੰ ਧਾਰਨ ਕਰਕੇ ਹੀ ਸਾਰੀ ਜ਼ਿੰਦਗੀ ਵਿਆਹੁਤਾ ਜੀਵਨ ਗੁਜ਼ਾਰਨਾ ਹੁੰਦਾ ਹੈ। ਇਸੇ ਤਰ੍ਹਾਂ ਇਸਲਾਮ ਦੇ ਵਿੱਚ ਜਦੋਂ ਨਿਕਾਹ ਹੁੰਦਾ ਤਾਂ ਕਾਜ਼ੀ ਜਿਹੜੇ ਆ ਉਹ ਨਿਕਾਹ ਪੜ੍ਹਦੇ ਆ, ਉਹਦੇ ਵਿੱਚ ਕੁਝ ਕੁ ਸ਼ਰਤਾਂ ਹੁੰਦੀਆਂ ਨੇ, ਹੱਕ ਮੇਰ ਦੀ ਰਕਮ ਤੈਅ ਹੁੰਦੀ ਹੈ। ਇਸੇ ਤਰ੍ਹਾਂ ਈਸਾਈ ਧਰਮ ਦੀ ਜੇ ਆਪਾਂ ਗੱਲ ਕਰੀਏ, ਈਸਾਈ ਧਰਮ ਦੇ ਵਿੱਚ ਜਦੋਂ ਫਾਦਰ ਜਿਹੜੇ ਨੇ ਉਹ ਵਿਆਹ ਕਰਵਾਉਂਦੇ ਨੇ ਅਤੇ ਵਿਆਹਤਾ ਜੋੜੇ ਨੂੰ ਵਿਆਹਤਾ ਡਿਕਲੇਅਰ ਕਰਦੇ ਨੇ, ਉਦੋਂ ਕੁਝ ਕੁ ਸ਼ਰਤਾਂ ਜਾਂ ਨਿਯਮਾਂ ਦੀ ਪਾਲਣਾ ਕਰਨ ਲਈ ਉਹਨਾਂ ਨੂੰ ਕਹਿੰਦੇ ਨੇ। ਤਾਂ ਧਰਮ ਦੇ ਵਿੱਚ ਵਿਆਹ ਦੀ ਬਹੁਤ ਵੱਡੀ ਵੱਡਾ ਸਥਾਨ ਹੈ, ਪਰ ਹਰੇਕ ਧਰਮ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਔਰਤ ਨੂੰ ਆਜ਼ਾਦੀ ਦਿੱਤੀ ਗਈ ਹੈ ਕਿ ਉਹ ਆਪਣੀ ਮਰਜ਼ੀ ਨਾਲ ਵਿਆਹ ਕਰ ਲਵੇ। ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਕਿ ਮਰਦ ਇੱਥੇ ਵੀ ਇਨਫਲੂਐਂਸਿਵ ਹੈ, ਪਰ ਜਦੋਂ ਆਪਾਂ ਸ਼੍ਰੀ ਰਾਮ ਚਰਿਤ ਮਾਨਸ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਇਹ ਦੇਖਣ ਨੂੰ ਮਿਲਦਾ ਆ ਕਿ ਜਿਹੜੇ ਸੀਤਾ ਮਾਤਾ ਜੀ ਨੇ ਉਹਨਾਂ ਦੇ ਲਈ ਇੱਕ ਉਹ ਆਯੋਜਿਤ ਕੀਤਾ ਗਿਆ ਸੀ, ਸਵੰਬਰ ਆਯੋਜਿਤ ਕੀਤਾ ਗਿਆ ਸੀਗਾ। ਸਵੰਬਰ ਵਿੱਚ ਇਹ ਹੁੰਦਾ ਸੀ ਕਿ ਰਾਜਕੁਮਾਰੀ ਨੂੰ ਵਿਆਹਣ ਲਈ ਅਲੱਗ ਅਲੱਗ ਰਾਜਕੁਮਾਰ ਜਿਹੜੇ ਨੇ ਉਹ ਆਪਣੀਆਂ ਅਬਿਲਿਟੀਜ਼ ਦੀ, ਆਪਣੀ ਸਟਰੈਂਥਸ ਦੀ ਪੋਰਟਰੇ ਕਰਦੇ ਸੀਗੇ, ਹੈ ਨਾ। ਜਿਵੇਂ ਕਿ ਆਪਾਂ ਦੇਖਦੇ ਹਾਂ ਜਦੋਂ ਸਵੰਬਰ ਹੋਇਆ ਤਾਂ ਵੱਖੋ ਵੱਖਰੇ ਰਾਜਕੁਮਾਰ ਜਿਹੜੇ ਸੀ, ਰਾਜੇ ਜਿਹੜੇ ਸੀ ਉਹ ਆਏ, ਆਪਣੇ ਬੜੇ ਬਲ ਦਿਖਾਏ, ਜ਼ੋਰ ਦਿਖਾਏ, ਪਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸੀਤਾ ਮਾਤਾ ਜੀ ਦਾ ਕਿਹਨਾਂ ਨਾਲ ਵਿਆਹ ਹੋਇਆ ਸੀ, ਹੈ ਨਾ। ਉਸੇ ਤਰ੍ਹਾਂ ਆਪਾਂ ਨੂੰ ਹੋਰ ਉਦਾਹਰਨਾਂ ਇਸੇ ਤਰ੍ਹਾਂ ਮਿਲਦੀਆਂ ਨੇ ਇਤਿਹਾਸ ਦੇ ਵਿੱਚ, ਪਰ ਉਹ ਫਿਰ ਮੈਂ ਉਹੀ ਗੱਲ ਕਰੂੰਗਾ ਕਿ ਜਿਹੜੀ ਪਹਿਲੀ ਪੁਆਇੰਟ 'ਚ ਗੱਲ ਕੀਤੀ ਸੀ ਕਿ ਇਨਫਲੂਐਂਸਿਵ ਜਿਹੜੀਆਂ ਫੈਮਿਲੀਜ਼ ਸੀਗੀਆਂ ਸਮਾਜ ਦੇ ਉੱਚੀਆਂ ਫੈਮਿਲੀ ਸੀ, ਨੀਵੇਂ ਤਬਕੇ ਦੇ ਵਿੱਚ ਜਿਹੜਾ ਦੋਹੋਂ ਜਾਤਾਂ ਸੀ ਜਾਂ ਘੱਟ ਅਮੀਰ ਸੀ ਜਾਂ ਜਿਹੜਾ ਗਰੀਬ ਤਬਕਾ ਸੀ, ਲੇਬਰ ਤਬਕਾ ਸੀ, ਸਮਾਜ ਦੇ ਸਧਾਰਨ ਸਮਾਜਿਕ ਜੀਵ ਸਨ, ਉਹਨਾਂ ਨੂੰ ਇਹ ਜਿਹੜੀ ਆਜ਼ਾਦੀ ਉਹ ਨਹੀਂ ਦਿੱਤੀ ਜਾਂਦੀ ਸੀ। ਚੌਥਾ ਆਪਣੇ ਕੋਲ ਆ ਗਿਆ ਫਾਸਟ ਬੇਸਡ ਔਨ ਰਿਲੀਜਨ, ਧਰਮ ਉੱਤੇ ਆਧਾਰਿਤ ਵਰਤ। ਦੇਖੋ ਪਹਿਲੀ ਜੇ ਆਪਾਂ ਗੱਲ ਕਰੀਏ ਤਾਂ ਜਿਹੜਾ ਧਰਮ 'ਤੇ ਆਧਾਰਿਤ ਵਰਤ ਨੇ, ਤਾਂ ਮੇਰੀ ਸੋਝੀ ਅਨੁਸਾਰ ਜਿੰਨਾ ਕੁ ਮੈਂ ਹੁਣ ਤੱਕ ਧਰਮਾਂ ਨੂੰ ਪੜ੍ਹਿਆ ਜਾਂ ਆਪਾਂ ਇਤਿਹਾਸ ਵਾਚਦੇ ਹਾਂ, ਹੈ ਨਾ, ਤਾਂ ਉਸ ਸਮੇਂ ਦੇ ਲੋਕ ਇੰਨੇ ਗਿਆਨੀ ਨਹੀਂ ਸੀ ਹੁੰਦੇ ਕਿ ਉਹਨਾਂ ਨੂੰ ਇਹ ਸਮਝਾਇਆ ਜਾ ਸਕੇ ਕਿ ਭਾਈ ਤੁਸੀਂ ਹਫ਼ਤੇ ਦੇ ਵਿੱਚ 5 ਦਿਨ ਰੋਟੀ ਖਾਧੀ ਹੈ, ਇੱਕ ਦਿਨ ਤੁਸੀਂ ਪੇਟ ਨੂੰ ਖਾਲੀ ਰੱਖ ਕੇ ਡੀਟੋਕਸੀਫਾਈ ਕਰੋ, ਫਰੂਟਸ ਖਾਓ ਜਾਂ ਥੋੜ੍ਹਾ ਖਾਓ, ਕੁਛ ਅਰਲੀ ਮੋਰਨਿੰਗ ਖਾਓ, ਸਾਰਾ ਦਿਨ ਫਾਸਟਿੰਗ ਕਰੋ, ਪੂਜਾ ਕਰੋ, ਹੈ ਨਾ, ਰੱਬ ਦੀ ਆਰਾਧਨਾ ਕਰੋ, ਮੈਡੀਟੇਸ਼ਨ ਕਰੋ, ਆਪਣੀ ਮੈਂਟਲ ਸਟੇਟ ਨੂੰ ਜਿਹੜਾ ਸਟੇਬਲ ਕਰੋ। ਉਹ ਇਹ ਚੀਜ਼ ਸਮਝਦੇ ਨਹੀਂ ਸੀ, ਅਤੇ ਆਹ ਚੀਜ਼ਾਂ ਸਾਇੰਟੀਫਿਕ ਸੀ ਜੋ ਧਰਮ ਨਾਲ ਜੋੜੀਆਂ ਗਈਆਂ। ਅਤੇ ਉਹ ਤੋਂ ਬਾਅਦ ਮੈਨੂੰ ਇਹ ਲੱਗਦਾ ਕਿ ਫਿਰ ਮਰਦ ਪ੍ਰਧਾਨ ਸਮਾਜ ਨੇ ਇੱਕ ਚਾਲ ਚੱਲੀ ਕਿ ਜਿੰਨੇ ਵੀ ਵਰਤ ਜਿਹੜੇ ਨੇ, ਧਾਰਮਿਕ ਵਰਤ ਜਿਹੜੇ ਨੇ, ਉਹ ਔਰਤਾਂ ਨਾਲ ਜੋੜ ਦਿੱਤੇ ਗਏ, ਹੈ ਨਾ। ਜਿਵੇਂ ਆਪਾਂ ਨੌਰਾਤਰਿਆਂ ਦੇ ਦੌਰਾਨ 9 ਦੇਵੀਆਂ ਦੀ ਪੂਜਾ ਕਰਨੀ ਹੁੰਦੀ ਹੈ ਨਾ, ਅਤੇ
ਨਰਾਤਿਆਂ ਦੇ ਵਰਤ ਆਪਾਂ ਦੇਖਦੇ ਹਾਂ ਜ਼ਿਆਦਾਤਰ ਔਰਤਾਂ ਰੱਖ ਲੈਂਦੀਆਂ ਨੇ, ਮਰਦ ਬਹੁਤ ਘੱਟ ਰੱਖਦੇ ਨੇ, ਜ਼ਿਆਦਾਤਰ ਔਰਤਾਂ ਰੱਖਦੀਆਂ ਨੇ। ਇੱਕ ਬੱਚੇ ਲਈ ਵਰਤ ਹੁੰਦਾ ਅਹੋਈ ਦਾ ਵਰਤ, ਅਹੋਈ ਮਾਤਾ ਜੀ ਦਾ ਵਰਤ, ਉਹ ਵੀ ਔਰਤ ਦੁਆਰਾ ਰੱਖਿਆ ਜਾਂਦਾ ਹੈ। ਫਿਰ ਕਰਵਾ ਚੌਥ ਦਾ ਵਰਤ ਔਰਤ ਦੁਆਰਾ ਰੱਖਿਆ ਜਾਂਦਾ ਆਪਣੇ ਹਸਬੈਂਡ ਦੀ ਲੰਬੀ ਉਮਰ ਦੇ ਲਈ। ਅਤੇ ਮੈਂ ਬਹੁਤ ਇਸ ਗੱਲ ਦੀ ਸ਼ਲਾਘਾ ਕਰਦਾ ਹੁੰਦਾ, ਮੇਰੇ ਕਈ ਹਿੰਦੂ ਮਿੱਤਰ ਨੇ, ਬ੍ਰਾਹਮਣ ਮਿੱਤਰ ਨੇ, ਜਿਹੜੇ ਕਿ ਆਪਣੀ ਔਰਤ ਨੂੰ ਕੀ ਕਹਿੰਦੇ ਹੁੰਦੇ ਨੇ ਸਪੋਰਟ ਕਰਨ ਲਈ ਉਸ ਦਿਨ ਸਾਰਾ ਦਿਨ ਭੁੱਖੇ ਪਿਆਸੇ ਵੀ ਰਹਿੰਦੇ ਨੇ। ਚਾਹੇ ਇਹ ਨੀਤੀ ਰਿਵਾਜ਼ ਹੈ ਕਿ ਔਰਤ ਨੇ ਮਰਦ ਲਈ ਰੱਖਣਾ ਆ, ਪਰ ਮੈਂ ਉਹਨਾਂ ਦੀ ਜਿਹੜੀ ਉਹਨਾਂ ਨੂੰ ਸਲਿਊਟ ਆ ਉਹ ਮੁੰਡਿਆਂ ਨੂੰ ਜਿਹੜੇ ਆਪਣੀ ਵਾਈਫ ਦੇ ਨਾਲ ਸਾਰਾ ਦਿਨ ਭੁੱਖਾ ਰਹਿੰਦੇ ਆ। ਅਤੇ ਇਸ ਪੁਆਇੰਟ ਦੇ ਵਿੱਚ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਮਰਦ ਤੇ ਔਰਤ ਦੋਨੇ ਮੈਂਬਰਾਂ ਦੁਆਰਾ ਵਰਤ ਜਿਹੜੇ ਪਹਿਲਾਂ ਰੱਖੇ ਜਾਂਦੇ ਸੀ, ਪਰ ਜ਼ਿਆਦਾਤਰ ਵਰਤ ਜਿਹੜੇ ਆ ਉਹ ਔਰਤਾਂ ਦੁਆਰਾ ਰੱਖੇ ਜਾਂਦੇ ਨੇ। ਪੰਜਵੇਂ ਪੁਆਇੰਟ ਵਿੱਚ ਆਪਣੇ ਕੋਲ ਆ ਗਿਆ ਮੇਲ ਡੋਮੀਨੇਟ ਰਿਲੀਜੀਅਸ ਰੋਲਸ। ਮੇਲ ਡੋਮੀਨੇਟ ਰਿਲੀਜੀਅਸ ਰੋਲਸ, ਮਰਦ ਧਾਰਮਿਕ ਭੂਮਿਕਾਵਾਂ ਉੱਤੇ ਹਾਵੀ ਹਨ। ਮਰਦ ਧਾਰਮਿਕ ਭੂਮਿਕਾਵਾਂ ਤੇ ਹਾਵੀ ਹਨ, ਜਿਵੇਂ ਕਿ ਪੁਜਾਰੀ, ਮੌਲਾਨਾ, ਫਾਦਰ, ਬ੍ਰਦਰਸ, ਸਿਸਟਰਸ ਪ੍ਰੇਅਰ ਕਰਦੀਆਂ ਨੇ, ਆਪਾਂ ਸੁਣਿਆ ਸਿਸਟਰਸ ਉਪਦੇਸ਼ ਕਰਦੀਆਂ ਨੇ, ਸੁਣਿਆ ਪ੍ਰੀਚਰਸ, ਠੀਕ ਹੈ। ਉਸ ਤੋਂ ਬਾਅਦ ਆ ਗਏ ਆਪਣੇ ਢਾਡੀ ਕਵੀਸ਼ਰ, ਰਾਗੀ ਸਿੰਘ, ਪਾਠੀ ਸਿੰਘ, ਹੋਰ। ਸਹੀ ਗੱਲ ਯਾਰ, ਮਤਲਬ ਜਿੰਨੀਆਂ ਆਪਾਂ ਦੇਖਦੇ ਹਾਂ ਨਾ ਧਾਰਮਿਕ ਭੂਮਿਕਾਵਾਂ ਦੇ ਉੱਤੇ ਮਰਦ ਕਾਬਜ਼ ਨੇ। ਅਤੇ ਜੇ ਆਪਾਂ ਹੋਰ ਕਿਸੇ ਦੀ ਗੱਲ ਨਾ ਕਰੀਏ, ਮੈਨੂੰ ਪਤਾ ਮੈਨੂੰ ਇਸ ਗੱਲ 'ਤੇ ਬਹੁਤ ਪ੍ਰਤਾੜਨਾ ਵੀ ਹੋਣੀ ਹੈ ਮੇਰੀ ਯੂਟਿਊਬ ਚੈਨਲ ਦੇ ਉੱਤੇ, ਅਤੇ ਪਰ ਇਹ ਫੈਕਟ ਆ, ਆਪਾਂ ਸਿਰਫ ਫੈਕਟ ਦੀ ਗੱਲ ਕਰਾਂਗੇ। ਬਹੁਤ ਘੱਟ ਮੰਦਰ ਇਹੋ ਜਿਹੇ ਨੇ ਜਿੱਥੇ ਪੁਜਾਰਨਾ ਔਰਤਾਂ ਨੇ, ਜਿਵੇਂ ਰਾਧਾ ਮਾਤਾ ਦੇ ਮੰਦਰ ਹੁੰਦੇ ਨੇ ਉੱਥੇ ਔਰਤਾਂ ਪੁਜਾਰਨਾ ਹੁੰਦੀਆਂ ਨੇ, ਪਰ ਜ਼ਿਆਦਾਤਰ ਪੁਜਾਰੀ ਮਰਦ ਹੀ ਹੁੰਦੇ ਨੇ। ਉਸ ਤੋਂ ਬਾਅਦ ਆਪਣੇ ਆ ਗਏ ਮੱਠ ਹੋ ਗਏ, ਉਹਦੇ ਵਿੱਚ ਸਾਰੇ ਜਿਹੜੇ ਬੋਧਿਸਟ ਹੁੰਦੇ ਨੇ, ਮੰਕ ਹੁੰਦੇ ਨੇ, ਉਹ ਮਰਦ ਨੇ ਜੈਨੀਜ਼ ਦੇ ਵਿੱਚ, ਹੈ ਨਾ। ਹੁਣ ਬ੍ਰਹਮ ਕੁਮਾਰੀਜ਼ ਨੇ, ਉਹਨਾਂ ਦਾ ਕੌਨਸੈਪਟ ਬਹੁਤ ਹੀ ਵੱਖਰਾ, ਬਹੁਤ ਵਿਲੱਖਣ ਕੌਨਸੈਪਟ ਹੈ, ਉਹਦੇ ਵਿੱਚ ਔਰਤਾਂ ਸਾਰੀਆਂ ਹੈਗੀਆਂ ਨੇ, ਪਰ ਬਾਕੀ ਸਾਰੇ ਦੇਖੀਏ ਤਾਂ ਆਪਾਂ ਮਰਦ ਹੀ ਨੇ। ਤਾਂ ਹਾਂ, ਆਪਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਇਹ ਆਪਾਂ ਨੂੰ ਫੈਕਟ ਦਿਸਦਾ ਆ, ਅਜੋਕੇ ਸਮੇਂ ਵਿੱਚ ਵੀ ਫੈਕਟ ਦਿਸਦਾ ਆ ਕਿ ਮਰਦ ਜਿਹੜੇ ਨੇ ਧਾਰਮਿਕ ਭੂਮਿਕਾਵਾਂ ਉੱਤੇ ਹਾਵੀ ਨੇ, ਉਹ ਧਾਰਮਿਕ ਭੂਮਿਕਾਵਾਂ ਉਹਨਾਂ ਦੀਆਂ ਜ਼ਿਆਦਾ ਨੇ, ਕਾਬਜ਼ ਨੇ ਉਹ ਧਾਰਮਿਕ ਭੂਮਿਕਾਵਾਂ 'ਤੇ। ਛੇਵਾਂ ਆਪਣੇ ਕੋਲ ਆ ਗਿਆ ਲਿਟਰੇਚਰ ਬੇਸਡ ਔਨ ਰਿਲੀਜਨ, ਧਰਮ ਉੱਤੇ ਆਧਾਰਿਤ ਸਾਹਿਤ। ਧਰਮ ਉੱਤੇ ਆਧਾਰਿਤ ਸਾਹਿਤ, ਧਰਮ ਉੱਤੇ ਆਧਾਰਿਤ ਸਾਹਿਤ ਦੇ ਵਿੱਚ ਮੈਂ ਆਮ ਕਰਕੇ ਗੱਲ ਕਰਦਾ ਹੁੰਦਾ ਯੁੱਗ ਪੁਰਸ਼ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਸ਼੍ਰੀ ਰਾਮ ਚੰਦਰ ਜੀ, ਹੈ ਨਾ, ਮਰਿਆਦਾ ਪੁਰਸ਼ੋਤਮ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ। ਮੈਂ ਉਹਨਾਂ ਨੂੰ ਇੱਕ ਬਹੁਤ ਹੀ ਕੀ ਕਹਿ ਦਿੰਦੇ ਆ ਕਿ ਇੱਕ ਬਹੁਤ ਹੀ ਸੁਹਿਰਦ ਸਿਆਣੇ ਅਤੇ ਬਹੁਤ ਹੀ ਚੰਗੇ ਇੱਕ ਪੁੱਤਰ ਵਜੋਂ ਅਤੇ ਮਤਲਬ ਰਿਸਪੈਕਟ ਕਰਦਾ ਉਹਨਾਂ ਦੀ ਕਿ ਉਹ ਬਹੁਤ ਹੀ ਸੁਹਿਰਦ ਪੁੱਤਰ ਹੋਏ ਹਨ। ਕਿਉਂਕਿ ਅੱਜ ਦੇ ਸਮੇਂ 'ਚ ਜੇ ਅਸੀਂ ਦੇਖੀਏ ਕਿ ਸਾਡੀ ਸਕੀ ਮਾਂ ਵੀ ਜੇ ਸਾਨੂੰ ਕੋਈ ਕੰਮ ਕਹਿੰਦੀ ਹੈ ਤਾਂ ਅਸੀਂ ਉਸ ਕੰਮ ਨੂੰ ਕਰਨ ਤੋਂ ਗੁਰੇਜ਼ ਕਰਦੇ ਹਾਂ ਨਾ। ਜੇ ਆਪਾਂ ਨੂੰ ਮੰਨ ਲਓ ਬਾਹਰ ਥੋੜ੍ਹੀ ਜਿਹੀ ਧੁੱਪ ਹੈ ਜਾਂ ਕਨਵੀਨੀਅੰਟ ਹੋਊਗਾ ਆਪਾਂ ਨੂੰ ਬਾਹਰ ਜਾਣਾ, ਜੇ ਮਾਤਾ ਨੇ ਕੋਈ ਕੰਮ ਕਹਿਤਾ ਤਾਂ ਅਸੀਂ ਉਹਨੂੰ ਮਨ੍ਹਾ ਕਰ ਦਿੰਦੇ ਹਾਂ। ਪਰ ਇੱਕ ਮਤਰੇਈ ਮਾਂ ਨੇ ਸ਼੍ਰੀ ਰਾਮਚੰਦਰ ਜੀ ਨੂੰ ਕਿਹਾ ਕਿ ਤੂੰ 14 ਸਾਲ ਦਾ ਬਨਵਾਸ ਕੱਟ ਕੇ ਆ ਜਾ, ਅਤੇ ਉਹ 14 ਸਾਲ ਦਾ ਬਨਵਾਸ ਕੱਟਣ ਲਈ ਜੀ ਮਾਤਾ ਜੀ ਕਹਿ ਕੇ ਆਸ਼ੀਰਵਾਦ ਲੈ ਕੇ ਔਰ ਜੰਗਲਾਂ ਵਿੱਚ ਨਿਕਲ ਜਾਂਦੇ ਨੇ। ਉਹਨਾਂ ਨੇ ਸਾਨੂੰ ਇਹ ਦੱਸਿਆ ਕਿ ਚਾਹੇ ਮਤਰੇਈ ਹੈ, ਚਾਹੇ ਉਹ ਸਕੀ ਹੈ, ਮਾਂ ਤਾਂ ਮਾਂ ਹੈ, ਅਤੇ ਜੇ ਮਾਂ ਨੇ ਕੁਝ ਕਿਹਾ ਤੁਹਾਡੇ ਭਲੇ ਲਈ ਕਿਹਾ ਹੋਊਗਾ ਉਹਨੂੰ ਮੰਨ ਲਓ। ਹੁਣ ਸ਼੍ਰੀ ਰਾਮਚੰਦਰ ਜੀ ਜਾਂਦੇ ਨੇ, ਅਤੇ ਸ਼੍ਰੀ ਰਾਮਚੰਦਰ ਜੀ ਉਸ ਸਮੇਂ ਵਿਆਹੁਤਾ ਨੇ, ਅਤੇ ਸ਼੍ਰੀ ਰਾਮਚੰਦਰ ਜੀ ਦੇ ਨਾਲ ਉਹਨਾਂ ਦੇ ਜਿਹੜੇ ਵਾਈਫ ਨੇ ਸੀਤਾ ਜੀ ਵੀ। ਆਪਾਂ ਗੱਲ ਕਰੀਏ ਕਿ ਸਾਰੇ ਸਿਨੈਰੀਓ ਦੇ ਵਿੱਚ ਗੱਲ ਸਿਰਫ ਹਮੇਸ਼ਾ ਕੀਤੀ ਜਾਂਦੀ ਹੈ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮਚੰਦਰ ਜੀ ਦੀ, ਪਰ ਸੀਤਾ ਮਾਤਾ ਨੇ ਵੀ ਤਾਂ ਨਾਲ ਬਨਵਾਸ ਕੱਟਿਆ ਸੀ ਨਾ, ਤਾਂ ਉਹਨਾਂ ਦਾ ਰੋਲ ਜਿਹੜਾ ਆ ਉਹ ਵੀ ਕਿਤੇ ਨਾ ਕਿਤੇ ਬਰਾਬਰ ਹੈ ਉਹਨਾਂ ਦੇ, ਹੈ ਨਾ। ਅਤੇ ਵੀ ਉਹਨਾਂ ਦੇ ਰੋਲ ਨੂੰ
ਜਦੋਂ ਅਸੀਂ ਪੋਰਟਰੇ ਕਰਦੇ ਹਾਂ ਜਾਂ ਰਮਾਇਣ ਦੇ ਬਾਰੇ ਪੜ੍ਹਦੇ ਹਾਂ, ਅਸੀਂ ਖੁਦ ਹੀ ਆਪਣੀ ਸੋਝੀ ਘੱਟ ਹੋਣ ਕਰਕੇ ਅਸੀਂ ਉਹਨਾਂ ਦੇ ਰੋਲ ਨੂੰ ਭੁੱਲ ਜਾਂਦੇ ਹਾਂ। ਲਕਸ਼ਮਣ ਜੀ ਦਾ ਬਰਾਬਰ ਰੋਲ ਹੈ, ਹਨੂੰਮਾਨ ਜੀ ਦਾ ਬਰਾਬਰ ਰੋਲ ਹੈ, ਤਾਂ ਸਾਰਿਆਂ ਦੇ ਬਰਾਬਰ ਭੂਮਿਕਾਵਾਂ ਉਹਦੇ ਵਿੱਚ ਹੈਗੀਆਂ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ 7th ਪੁਆਇੰਟ ਦੀ, ਰੋਲ ਆਫ ਪ੍ਰੀਚਰਸ ਐਂਡ ਪ੍ਰੋਪਗੇਸ਼ਨ ਇਨ ਰਿਲੀਜਨ, ਧਰਮ ਵਿੱਚ ਪ੍ਰਚਾਰਕਾਂ ਦੀ ਭੂਮਿਕਾ। ਧਰਮ ਵਿੱਚ ਪ੍ਰਚਾਰਕਾਂ ਦੀ ਭੂਮਿਕਾ, ਧਰਮ ਵਿੱਚ ਪ੍ਰਚਾਰਕਾਂ ਦੀ ਭੂਮਿਕਾ ਕੀ ਹੈ? ਮੈਨੂੰ ਪਹਿਲੀ ਗੱਲ ਤਾਂ ਇਹ ਨਹੀਂ ਲੱਗਦਾ ਕਿ ਧਰਮ ਨੂੰ ਕਿਸੇ ਪ੍ਰਚਾਰਕ ਦੀ ਲੋੜ ਹੁੰਦੀ ਹੈ, ਪਰ ਠੀਕ ਹੈ, ਪ੍ਰਚਾਰਕਾਂ ਦੀ ਭੂਮਿਕਾ ਬਹੁਤ ਅਹਿਮ ਮੰਨੀ ਜਾਂਦੀ ਹੈ, ਸਮਾਜਿਕ ਤੌਰ 'ਤੇ ਵੀ, ਦੁਨਿਆਵੀ ਤੌਰ 'ਤੇ ਵੀ ਬਹੁਤ ਅਹਿਮ ਮੰਨੀ ਜਾਂਦੀ ਹੈ। ਹੁਣ ਪਿੱਛੇ ਜੇ ਮੈਂ ਇੱਕ ਗੱਲ ਕੀਤੀ ਸੀ, ਮੈਂ ਬੱਚਿਆਂ ਨੂੰ ਵੀ ਦੱਸਿਆ ਸੀਗਾ ਕਿ ਜਦੋਂ ਆਪਾਂ ਪ੍ਰਚਾਰ ਦੀ ਗੱਲ ਕਰਦੇ ਹਾਂ ਨਾ, ਆਪਾਂ ਸਿੱਖੀ ਦੇ ਪ੍ਰਚਾਰ ਦੀ ਗੱਲ ਲੈ ਲਈਏ ਕਿ ਵਾਰ ਵਾਰ ਇਹ ਕਿਹਾ ਜਾਂਦਾ ਹੈ ਕਿ ਸਿੱਖੀ ਦਾ ਪ੍ਰਚਾਰ ਨਹੀਂ ਹੋ ਰਿਹਾ, ਸਿੱਖੀ ਦਾ ਪ੍ਰਚਾਰ ਕਰਨ ਦੀ ਲੋੜ ਹੈ, ਸਿੱਖੀ ਦਾ ਪ੍ਰਚਾਰ ਕਰਨ ਦੀ ਲੋੜ ਹੈ, ਸਿੱਖੀ ਦਾ ਪ੍ਰਚਾਰ ਜ਼ੋਰਾਂ ਸ਼ੋਰਾਂ ਨਾਲ ਕਰੋ। ਤਾਂ ਮੈਂ ਉਦੋਂ ਇੱਕ ਗੱਲ ਕੀਤੀ ਸੀ ਕਿ ਸਿੱਖ ਦਾ ਕਿਰਦਾਰ ਹੀ ਸਿੱਖੀ ਦਾ ਪ੍ਰਚਾਰ ਹੈ, ਸਿੱਖ ਦਾ ਕਿਰਦਾਰ ਹੀ ਸਿੱਖੀ ਦਾ ਪ੍ਰਚਾਰ ਹੈ। ਇੱਕ ਧਰਮ ਨੂੰ ਪ੍ਰਚਾਰਕ ਦੀ ਉਦੋਂ ਲੋੜ ਪੈਂਦੀ ਹੈ ਜਦੋਂ ਉਹਦੇ ਫੋਲੋਅਰ ਜਿਹੜੇ ਨੇ ਉਹ ਉਸ ਧਰਮ ਦੇ ਨਿਯਮਾਂ ਨੂੰ ਨਹੀਂ ਮੰਨਦੇ, ਉਹਨਾਂ ਧਰਮਾਂ ਦੇ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ। ਫਿਰ ਪ੍ਰਚਾਰਕ ਆ ਕੇ ਦੱਸਦਾ, ਭਾਈ ਜੇ ਤੂੰ ਆਹ ਧਰਮ ਨੂੰ ਮੰਨਣਾ ਹੈ ਤਾਂ ਆਹ ਨਿਯਮ ਫੋਲੋ ਕਰ। ਅਤੇ ਜੇ ਉਸੇ ਤਰ੍ਹਾਂ ਮੰਨ ਲਓ ਮੈਂ ਇੱਕ ਸਿੱਖ ਹਾਂ ਤਾਂ ਮੈਂ ਆਪਣੇ ਧਰਮ ਦੇ ਜੋ ਨਿਯਮ ਨੇ ਉਹਨਾਂ ਨੂੰ ਕਿਰਦਾਰ ਦੇ ਵਿੱਚ ਰਹਿ ਕੇ ਫੋਲੋ ਕਰ ਰਿਹਾ ਹਾਂ, ਤਾਂ ਮੇਰੇ ਧਰਮ ਦਾ ਪ੍ਰਚਾਰ ਤਾਂ ਆਟੋਮੈਟਿਕਲੀ ਹੋ ਰਿਹਾ ਹੈ ਨਾ, ਸਾਰਿਆਂ ਨੂੰ ਪਤਾ ਲੱਗੂ ਅੱਛਾ ਸਿੱਖ ਹੈ, ਇਹਦਾ ਇੱਦਾਂ ਦਾ ਕਿਰਦਾਰ ਹੈ, ਅੱਛਾ ਸਿੱਖ ਇਸ ਕਿਰਦਾਰ ਦੇ ਹੁੰਦੇ ਨੇ, ਜੇ ਸਾਰੇ ਇਹੀ ਸੋਚਣ। ਉਸੇ ਤਰ੍ਹਾਂ ਹੀ ਸੋਚਿਆ ਜਾਵੇ ਕਿ ਅੱਛਾ ਮੁਸਲਮਾਨ ਹੈ, ਇਹਦਾ ਇਹ ਕਿਰਦਾਰ ਹੁੰਦਾ, ਇਹਨਾਂ ਦਾ ਇਹ ਰੀਤੀ ਰਿਵਾਇਤਾਂ ਨੇ, ਤਾਂ ਇਸੇ ਤਰ੍ਹਾਂ ਪ੍ਰਚਾਰ ਹੁੰਦਾ ਰਹੂਗਾ। 8ਵਾਂ ਪੁਆਇੰਟ ਆਪਣੇ ਕੋਲ ਆ ਗਿਆ, ਰਿਲੀਜੀਅਸ ਐਕਟੀਵਿਟੀਜ਼, ਧਾਰਮਿਕ ਗਤੀਵਿਧੀਆਂ। ਧਾਰਮਿਕ ਗਤੀਵਿਧੀਆਂ ਦੇ ਵਿੱਚ, ਧਾਰਮਿਕ ਗਤੀਵਿਧੀਆਂ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੱਟੜਵਾਦ ਦੀ। ਕੱਟੜਵਾਦ ਦੇ ਵਿੱਚ ਲਿੰਗ ਕਿਤੇ ਨਾ ਕਿਤੇ ਹਾਵੀ ਹੋ ਹੀ ਜਾਂਦਾ। ਜਿਵੇਂ ਕਿ ਜੇ ਆਪਾਂ ਉਦਾਹਰਣ ਲਈਏ, ਇਹ ਉਦਾਹਰਣ ਜੋ ਹੈ ਉਹ ਇਸ ਕਿਤਾਬ ਦੇ ਵਿੱਚ ਦਿੱਤੀ ਹੋਈ ਹੈ, ਅਤੇ ਇਹ ਕਿਤਾਬ ਜਿਹੜੀ ਆ ਉਹ ਡਾਕਟਰ ਲੂੰਬਾ ਜੀ ਦੀ ਲਿਖੀ ਹੋਈ ਕਿਤਾਬ ਹੈ। ਉਹ ਉਦਾਹਰਣ ਦਿੰਦੇ ਹੋਏ ਕਹਿੰਦੇ ਨੇ ਕਿ ਹਿੰਦੂ ਧਰਮ ਵਿੱਚ ਔਰਤਾਂ ਦੁਆਰਾ ਵਰਤ ਰੱਖੇ ਜਾਂਦੇ ਹਨ, ਹਿੰਦੂ ਔਰਤਾਂ ਤਾਂ ਧਰਮ ਬਾਰੇ ਵਧੇਰੇ ਕੱਟੜ ਪੱਖੀ ਹਨ। ਮਤਲਬ ਕਿ ਉਹ ਕਹਿੰਦੇ ਨੇ ਵੀ ਹਿੰਦੂ ਔਰਤਾਂ ਬਹੁਤ ਕੱਟੜ ਪੱਖੀ ਨੇ, ਜਾਂ ਆਪਾਂ ਇਹ ਕਹਿ ਲਈਏ ਕਿ ਉਹਨਾਂ ਦੀ ਅਪਬ੍ਰਿੰਗਿੰਗ ਹੀ ਇਸ ਤਰ੍ਹਾਂ ਹੋ ਜਾਂਦੀ ਹੈ ਕਿ ਉਹਨਾਂ ਨੂੰ ਇਹ ਲੱਗਦਾ ਕਿ ਹਾਂ ਇਹ ਮੇਰੀ ਡਿਊਟੀ ਬਣਦੀ ਹੈ, ਮੇਰਾ ਫਰਜ਼ ਬਣਦਾ ਆਵੜੇ ਆਵੜੇ ਵਰਤ ਰੱਖਣਾ। ਤਾਂ ਉਹ ਕਿਤੇ ਨਾ ਕਿਤੇ ਕੱਟੜ ਕੱਟੜ ਹੋਣ ਕਰਕੇ ਉਹ ਵਰਤ ਰੱਖੀ ਜਾ ਰਹੇ ਨੇ, ਉਹਨਾਂ ਵਰਤਾਂ ਦੀ ਜੋ ਪਿੱਛੇ ਮੇਨ ਮਕਸਦ ਹੁੰਦਾ ਉਹ ਪਿੱਛੇ ਰਹਿ ਰਿਹਾ, ਜਿਵੇਂ ਕਿ ਕੰਜਕਾਂ ਨੂੰ ਪੂਜਣਾ ਹੈ ਨਾ। ਮੈਨੂੰ ਇੱਕ ਬਹੁਤ ਪੁਰਾਣੀ ਮੈਂ ਇੱਕ ਨਜ਼ਮ ਲਿਖੀ ਸੀ ਕਿ ਪੁੱਤਰ ਲੈਣ ਲੈਣ ਲਈ ਕਿ ਪੁੱਤਰ ਦੀ ਦਾਤ ਮੰਗਣ ਲਈ ਪੁੱਤਰ ਲੈਣ ਲਈ ਪੂਜਦੇ ਨੇ ਬੁੱਤ ਜਿਸਦੇ, ਪੁੱਤਰ ਲੈਣ ਲਈ ਪੂਜਦੇ ਨੇ ਬੁੱਤ ਜਿਸਦੇ, ਜੇ ਖੁਦ ਆ ਜਾਵੇ ਧੀ ਬਣ ਕੇ ਤਾਂ ਇਹ ਕੁੱਖ 'ਚ ਮਾਰਦੇ ਨੇ, ਮੈਂ ਮਜ਼ਹਬ ਮੇਰਾ ਨਾਮ ਉੱਚਾ, ਲੋਕ ਕਰਦੇ ਨੇ ਦੰਗਾ ਪਰ ਨਾਮ ਮੇਰਾ ਉਚਾਰਦੇ ਨੇ। ਸੋਰੀ ਕਿ ਅਸੀਂ ਮਜ਼ਹਬ ਆਪਣੇ ਮਜ਼ਹਬਾਂ ਦੇ ਵਿੱਚ ਰੱਬ ਨੂੰ ਘੜੀਸ ਲੈਂਦੇ ਹਾਂ। ਤਾਂ ਕੱਟੜਪੰਥੀ ਜਿਵੇਂ ਧਾਰਮਿਕ ਗਤੀਵਿਧੀਆਂ ਨੇ, ਜਿਹੜੀਆਂ ਧਾਰਮਿਕ ਗਤੀਵਿਧੀਆਂ ਦੇ ਵਿੱਚ ਵਰਤ ਆ ਗਏ, ਜਿਹੜੀਆਂ ਆਪਣੀਆਂ ਹੋਰ ਹਵਨ ਆ ਗਏ, ਉਸ ਤੋਂ ਬਾਅਦ ਰੱਥ ਯਾਤਰਾਵਾਂ ਆ ਗਈਆਂ, ਨਗਰ ਕੀਰਤਨ ਆ ਗਏ ਹੈ ਨਾ। ਈਵਨ ਨਗਰ ਕੀਰਤਨਾਂ ਦੇ ਵਿੱਚ ਮੈਂ ਦੇਖਿਆ ਕਿ ਨਗਰ ਕੀਰਤਨ ਦੇ ਵਿੱਚ ਸੇਵਾ ਕਰ ਰਹੇ ਹੁੰਦੇ, ਸੇਵਾਦਾਰ ਜਿਹੜੇ ਹੁੰਦੇ ਨੇ ਉਹ ਇਸ ਤਰ੍ਹਾਂ ਬਿਹੇਵ ਕਰਦੇ ਨੇ, ਜਿਹੜੀ ਹੋਰ ਪਬਲਿਕ ਖੜੀ ਹੈ, ਸੰਗਤ ਜਿਹੜੀ ਖੜੀ ਹੈ, ਉਹਦੇ ਨਾਲ ਇੱਦਾਂ ਬਿਹੇਵ ਕਰਦੇ ਨੇ ਕਿ ਜਿਵੇਂ ਉਹ ਅੱਜ ਦੇ ਲਈ ਰੱਬ ਹੋ ਚੁੱਕੇ ਨੇ। ਤਾਂ ਉਹ ਸਾਨੂੰ ਨਹੀਂ ਕਰਨਾ ਚਾਹੀਦਾ, ਕਿਤੇ ਨਾ ਕਿਤੇ ਧਾਰਮਿਕ ਗਤੀਵਿਧੀਆਂ ਦੇ ਵਿੱਚ ਜਿਹੜਾ ਲਿੰਗ ਆ ਉਹਦਾ ਪ੍ਰਭਾਵ ਜ਼ਿਆਦਾ ਨਹੀਂ ਹੋਣਾ ਚਾਹੀਦਾ। ਨੈਕਸਟ ਪੁਆਇੰਟ ਜਿਹੜਾ ਆ ਉਹ ਹੈ ਆਈਕੋਨਸ ਇਨ ਰਿਲੀਜਨ, ਧਰਮ ਦੇ ਵਿੱਚ ਚਿੰਨ। ਆਈਕੋਨਸ ਇਨ ਰਿਲੀਜਨ, ਧਰਮ ਦੇ ਵਿੱਚ ਚਿੰਨ। ਧਰਮ ਦੇ ਕਿਹੜੇ ਕਿਹੜੇ ਚਿੰਨ੍ਹ ਨੇ? ਮੰਦਰ ਵਿੱਚ ਪੁਜਾਰੀ ਮਹੰਤ ਮਹਾਂਪੁਰਸ਼
ਹੁੰਦੇ ਨੇ ਹਨਾ, ਜਿਹੜੇ ਆਪਣੀ ਆਪਣੀ ਸੰਸਥਾਵਾਂ ਦੇ ਵਿੱਚ ਫਰਜ਼ ਨਿਭਾਉਂਦੇ। ਸਿੱਖ ਧਰਮ ਵਿੱਚ ਜਿਹੜੇ ਗ੍ਰੰਥੀਆਂ ਪੁਰਸ਼ ਜਿਹੜੇ ਨੇ ਉਹ ਗ੍ਰੰਥੀਆਂ ਦੇ ਵਿੱਚ ਗ੍ਰੰਥੀ ਹੁੰਦੇ ਨੇ ਹਨਾ, ਜਿਵੇਂ ਰੱਬ ਨੂੰ ਦੇਵੀ ਨੂੰ ਮੰਨਦੇ ਨੇ, ਰੱਬ ਹਿੰਦੂ ਦੇਵੀ ਨੂੰ ਰੱਬ ਮੰਨਦੇ, ਦੇਵੀ ਦੇਵਤਿਆਂ ਦੀ ਪੂਜਾ ਕੀਤੀ ਜਾਂਦੀ ਹੈ ਹਨਾ। ਪਰ ਜਦਕਿ ਸਿੱਖ ਧਰਮ ਵਿੱਚ ਪੁਰਸ਼ ਗੁਰੂਆਂ ਦਾ ਦਬਦਬਾ ਹੈ ਇਹ ਦੇਖਿਆ ਜਾਂਦਾ ਹੈ ਨਾ, ਵੀ ਆਪਾਂ ਇਹ ਕਹਿ ਲੈਂਦੇ ਹਾਂ ਕਿ ਗੁਰੂ ਸਾਹਿਬਾਨ ਜਿੰਨੇ ਹੋਏ, 10 ਗੁਰੂ ਸਾਹਿਬਾਨ ਹੋਏ ਹਨ, ਇਹ ਕਿਹਾ ਜਾਂਦਾ ਕਿ ਉੱਥੇ ਸਿੱਖ ਧਰਮ ਦੇ ਵਿੱਚ ਗੁਰੂ ਸਾਹਿਬਾਨਾਂ ਦਾ ਇਹ ਵੀ ਬਹੁਤ ਗਲਤ ਜਿਹਾ ਵਰਡ ਜਿਹੜਾ ਆ ਉਹ ਯੂਜ਼ ਕੀਤਾ ਗਿਆ ਇਸ ਕਿਤਾਬ ਦੇ ਵਿੱਚ, ਵੀ ਦਬਦਬਾ ਹੈ, ਦਬਦਬਾ ਨਹੀਂ ਹੈ। ਕਿਤੇ ਨਾ ਕਿਤੇ ਆਪਾਂ ਇਹ ਦੇਖੀਏ ਕਿ ਜਿਵੇਂ ਕਿ ਇਹਨਾਂ ਨੇ ਹਿੰਦੂ ਧਰਮ ਦੇ ਗੱਲ ਕੀਤੀ ਹੈ ਕਿ ਦੇਵੀ ਦੇਵਤਿਆਂ ਨੂੰ ਪੂਜਿਆ ਜਾਂਦਾ, ਹਿੰਦੂ ਧਰਮ ਦੇ ਵਿੱਚ ਵੀ ਜਿਹੜੇ 3 ਮੁਖੀ ਨੇ ਹਨਾ, ਉਹ ਤਿੰਨੇ ਮੁਖੀ ਜਿਹੜੇ ਨੇ ਉਹ ਮਰਦ ਹੀ ਨੇ, ਬ੍ਰਹਮਾ ਜੀ, ਵਿਸ਼ਨੂੰ ਅਤੇ ਮਹੇਸ਼, ਤਿੰਨੇ ਮੁਖੀ ਜਿਹੜੇ ਨੇ ਉਹ ਉਹੀ ਨੇ। ਉਹਨਾਂ ਤੋਂ ਬਾਅਦ ਜਿਹੜੇ ਵੱਡੇ ਅਵਤਾਰੀ ਪੁਰਖ ਹੋਏ ਨੇ, ਜਿਹੜੇ ਸ਼ਿਵ ਜੀ, ਉਹਨਾਂ ਤੋਂ ਬਾਅਦ ਕ੍ਰਿਸ਼ਨ ਜੀ ਅਵਤਾਰੀ ਪੁਰਖ ਹੋਏ ਨੇ, ਸ਼੍ਰੀ ਰਾਮ ਚੰਦਰ ਜੀ ਅਵਤਾਰੀ ਪੁਰਖ ਹੋਏ ਨੇ, ਉਹ ਵੀ ਜਿਹੜੇ ਨੇ ਮਰਦ ਹੀ ਨੇ। ਤਾਂ ਕਿਤੇ ਨਾ ਕਿਤੇ ਆਪਾਂ ਇਹ ਦੇਖੀਏ ਕਿ ਜਿਹੜਾ ਮਰਦ ਅਤੇ ਔਰਤ, ਜੇ ਆਪਾਂ ਇੱਦਾਂ ਦੂਜੇ ਦੇ ਇੱਕ ਦੂਜੇ ਦੇ ਧਰਮਾਂ 'ਤੇ ਕਰਨ ਉਂਗਲ ਚੱਕਣ ਲੱਗ ਗਏ ਤਾਂ ਉਹ ਬਹੁਤ ਗਲਤ ਹੈ। ਇਹ ਕਿਤਾਬ ਦੇ ਵਿੱਚ ਇਹ ਗੱਲ, ਮੈਨੂੰ ਇਹ ਵਰਡ ਬਹੁਤ ਗਲਤ ਲਿਖਿਆ ਇੱਥੇ ਲੱਗਿਆ ਇੱਥੇ ਯੂਜ਼ ਕਰਨਾ, ਕਿਉਂਕਿ ਜੇ ਧਾਰਮਿਕ ਚਿੰਨ੍ਹ ਆਈਕੋਨਸ ਆਪਾਂ ਦੇਖੀਏ ਤਾਂ ਆਈਕੋਨ ਤਾਂ ਜਿਵੇਂ ਹਿੰਦੂਆਂ ਦੇ ਵਿੱਚ ਅਸੀਂ ਚੰਡੀ ਚਰਿਤ੍ਰਿਕਾ ਪੜ੍ਹਦੇ ਹਾਂ ਹਨਾ, ਉਹਦੇ ਵਿੱਚ ਚੰਡੀ ਜੀ ਨੂੰ ਇੱਕ ਕਾਲੀ ਮਾਤਾ ਜੀ ਨੂੰ ਜਾਂ ਚੰਡੀ ਦੇਵੀ ਨੂੰ ਇੱਕ ਆਈਕੋਨ ਮੰਨਿਆ ਗਿਆ ਹਨਾ, ਦੁਰਗਾ ਮਾਤਾ ਜੀ ਨੂੰ ਇੱਕ ਆਈਕੋਨ ਮੰਨਿਆ ਗਿਆ ਕਿ ਉਹ ਵਾਰੀਅਰ ਨੇ, ਉਹ ਨਰਸੰਹਾਰ ਕਰ ਸਕਦੇ ਆ ਹਨਾ। ਉਸੇ ਤਰ੍ਹਾਂ ਸਿੱਖ ਧਰਮ ਦੇ ਵਿੱਚ ਜਿਹੜੀਆਂ ਸਿੱਖ ਇਤਿਹਾਸ ਦੇ ਵਿੱਚ ਬੀਬੀਆਂ ਆਉਂਦੀਆਂ ਨੇ, ਭੈਣ ਹਰਸ਼ਰਨ ਕੌਰ ਜੀ ਦਾ ਨਾਮ ਆਉਂਦਾ, ਬੀਬੀ ਸੁੰਦਰ ਕੌਰ ਜੀ ਦਾ ਨਾਮ ਆਉਂਦਾ, ਸਤਵੰਤ ਕੌਰ ਜੀ ਦਾ ਨਾਮ ਆਉਂਦਾ ਆ, ਮਾਤਾ ਖੀਵੀ ਜੀ ਦਾ ਨਾਮ ਆਉਂਦਾ ਹੈ ਹਨਾ, ਉਹ ਜਿਹੜੀਆਂ ਨੇ ਭੈਣਾਂ ਨੇ, ਬੀਬੀਆਂ ਮਾਤਾਵਾਂ ਨੇ, ਉਹ ਵੀ ਵਾਰੀਅਰਸ ਹੋਈਆਂ ਨੇ। ਤਾਂ ਉਹ ਕਿਤੇ ਨਾ ਕਿਤੇ ਤੁਸੀਂ ਮਤਲਬ ਜਿਵੇਂ ਮਹਾਂਪੁਰਖਾਂ ਦੀ ਤੁਲਨਾ ਆਪਸ ਦੇ ਧਰਮਾਂ ਦੇ ਵਿੱਚ ਮਹਾਂਪੁਰਖਾਂ ਦੀ ਤੁਲਨਾ ਨਹੀਂ ਕਰਨੀ ਚਾਹੀਦੀ। ਹਾਂ ਇਹ ਆਪਾਂ ਕਹਿ ਸਕਦੇ ਹਾਂ ਕਿ ਜੋ ਮੇਨ ਪ੍ਰੀਚਿੰਗਸ ਨੇ, ਆਈਕੋਨਸ ਨੇ, ਮੇਨ ਆਈਕੋਨਸ ਨੇ, ਉਹ ਮੇਲਸ ਨੇ, ਫੀਮੇਲ ਆਈਕੋਨਸ ਜਿਹੜੇ ਨੇ ਉਹ ਬਹੁਤ ਘੱਟ ਰੇਅਰ ਮਿਲਦੇ ਨੇ। ਅਤੇ ਮੈਂ ਆਪਣੇ ਸਿੱਖ ਪ੍ਰਚਾਰਕ ਵੀਰਾਂ ਨੂੰ ਇਹ ਬੇਨਤੀ ਵੀ ਕਰਨੀ ਚਾਹੂੰਗਾ ਕਿ ਕਿਤੇ ਨਾ ਕਿਤੇ ਸਾਡੀ ਹੋਈ ਗਲਤੀ ਹੈ ਨਾ, ਸਿੱਖ ਪ੍ਰਚਾਰਕਾਂ ਦੀ ਗਲਤੀ ਹੈ ਕਿ ਸਾਡੇ 'ਤੇ ਉਂਗਲ ਉੱਠ ਰਹੀ ਹੈ ਕਿ ਇੱਥੇ ਮਰਦ ਸਿੱਖੀ ਆਈਡੀਓਲੋਜੀ ਦੇ ਵਿੱਚ ਵੀ ਮਰਦ ਆਈਕੋਨਸ ਜਿਹੜੇ ਹੋਏ ਨੇ ਉਹਨਾਂ ਦਾ ਦਬਦਬਾ ਹੈ, ਔਰਤਾਂ ਆਈਕੋਨਸ ਨੂੰ ਜਿਹੜੀਆਂ ਫੀਮੇਲ ਆਈਕੋਨਸ ਨੂੰ ਉਹਨਾਂ ਨੂੰ ਬਹੁਤ ਘੱਟ ਪ੍ਰਚਾਰਿਆ ਗਿਆ, ਇਸ ਲਈ ਸ਼ਾਇਦ ਡਾਕਟਰ ਲੂੰਬਾ ਨੂੰ ਉਹਦਾ ਬਾਰੇ ਪਤਾ ਨਹੀਂ ਹੈ। ਨੈਕਸਟ ਹੈ ਓਕਿਊਪੇਸ਼ਨਸ ਇਨ ਰਿਲੀਜਨ, ਓਕਿਊਪੇਸ਼ਨਸ ਇਨ ਰਿਲੀਜਨ, ਧਰਮ ਦੇ ਵਿੱਚ ਕਿੱਤੇ, ਧਰਮ ਦੇ ਵਿੱਚ ਕਿੱਤੇ। ਮੰਦਰਾਂ ਦੇ ਵਿੱਚ ਪੁਜਾਰੀ ਹੁੰਦੇ ਨੇ, ਗੁਰਦੁਆਰਿਆਂ ਵਿੱਚ ਗ੍ਰੰਥੀ ਹੁੰਦੇ ਨੇ, ਮੰਦਰਾਂ ਦੇ ਵਿੱਚ ਸੇਵਾਦਾਰ ਹੁੰਦੇ ਨੇ ਅਤੇ ਕੀਰਤਨੀਏ ਜਿਹੜੇ ਹੁੰਦੇ ਨੇ, ਇਸੇ ਤਰ੍ਹਾਂ ਗੁਰਦੁਆਰਿਆਂ ਵਿੱਚ ਕੀਰਤਨੀਏ ਸਿੰਘ ਹੁੰਦੇ ਨੇ। ਹੁਣ ਇੱਕ ਨਵਾਂ ਚੱਲਿਆ ਆ ਕਿ ਨਵਾਂ ਤਾਂ ਨਹੀਂ ਚੱਲਿਆ ਕਿ ਇੱਕ ਉਪਰਾਲਾ ਆ ਕਿ ਔਰਤਾਂ ਦੇ ਜੱਥੇ ਵੀ ਕੀਰਤਨ ਕਰ ਰਹੇ ਨੇ ਹਨਾ, ਅਤੇ ਅਖੰਡ ਕੀਰਤਨੀ ਜੱਥੇ ਦੇ ਵਿੱਚ ਤਾਂ ਸ਼ੁਰੂ ਤੋਂ ਹੀ ਔਰਤਾਂ ਅਤੇ ਮਰਦਾਂ ਨੂੰ ਬਰਾਬਰ ਸਥਾਨ ਮਿਲਦਾ ਰਿਹਾ ਆ। ਤਾਂ ਉਹ ਆਪਾਂ ਦੇਖਦੇ ਹਾਂ ਕਿ ਜਿਹੜੇ ਧਾਰਮਿਕ ਕਿੱਤੇ ਵੀ ਜਿਹੜੇ ਨੇ, ਧਾਰਮਿਕ ਓਕਿਊਪੇਸ਼ਨ ਜਿਹੜੇ ਨੇ, ਉੱਥੇ ਵੀ ਮਰਦਾਂ ਦਾ ਹਰੇਕ ਧਰਮ ਦੇ ਵਿੱਚ ਦਬਦਬਾ ਕਾਇਮ ਹੈ ਹਨਾ। ਨੈਕਸਟ ਆ ਗਿਆ ਇਕੁਐਲਿਟੀ ਆਫ ਜੈਂਡਰ ਐਂਡ ਰਿਲੀਜਨ, ਲਿੰਗ ਅਤੇ ਧਰਮ ਦੀ ਸਮਾਨਤਾ। ਇਕੁਐਲਿਟੀ ਦੀ ਜਦੋਂ ਗੱਲ ਆਉਂਦੀ ਹੈ, ਇਕੁਐਲਿਟੀ ਧਰਮ ਦੀ ਇਕੁਐਲਿਟੀ ਕਿੱਥੇ ਆ, ਤਾਂ ਹਰੇਕ ਧਰਮ ਨੇ ਹੀ ਔਰਤਾਂ ਨੂੰ ਇੱਕ ਉਹ ਕੀਤਾ ਹੋਇਆ, ਧਰਮ ਨੂੰ ਪੂਜਣ ਦੀ ਇੱਕ ਦਿੱਤੀ ਹੋਈ ਐਕਸੈਪਟੈਂਸ ਦਿੱਤੀ ਹੋਈ ਆ, ਔਰਤ ਧਰਮ ਪੂਜ ਸਕਦੀ ਹੈ, ਦੋਨਾਂ ਨੂੰ ਸਮਾਨ ਅਧਿਕਾਰ ਨੇ ਧਰਮ ਨੂੰ ਪੂਜਣ ਦੇ। ਧਰਮ ਔਰਤ ਅਤੇ ਪੁਰਸ਼ ਨੂੰ ਇੱਕਜੁੱਟ ਕਰਨ ਲਈ ਏਕੀਕਰਨ ਸ਼ਕਤੀ ਦਾ ਕੰਮ ਕਰਦਾ ਹੈ ਕਿ ਜਿਹੜਾ ਧਰਮ ਹੈ, ਜੇ ਜਿਵੇਂ ਧਾਰਮਿਕ ਸੰਯੋਗ ਆਪਾਂ ਕਹਿ ਦਿੰਦੇ ਹਾਂ ਨਾ, ਸੁਮੇਲ ਹੁੰਦੇ ਨੇ, ਵੀ ਮੰਨ ਲਓ ਇੱਕ ਧਰਮ ਦੇ ਹਾਂ ਅਸੀਂ, ਸਾਡੇ ਗੋਲ ਇੱਕੋ ਹੁੰਦੇ ਨੇ, ਤਾਂ ਚਾਹੇ ਅਸੀਂ ਭੈਣ ਭਰਾ ਦੀ ਤਰ੍ਹਾਂ ਵਿਚਰੀਏ, ਆਪਸੀ ਮੇਲ ਹੋਵੇ ਸਾਡਾ ਭੈਣ ਭਰਾ ਦੀ ਤਰ੍ਹਾਂ ਹੋਵੇ ਜਾਂ ਪਤੀ ਪਤਨੀ ਦੀ ਤਰ੍ਹਾਂ ਹੋਵੇ, ਉਹ ਜਿਹੜੇ ਮੇਲ ਨੇ ਉਹ ਧਾਰਮਿਕ ਪੱਖ ਤੋਂ ਹੀ। ਅੱਗੇ ਆਪਾਂ ਗੱਲ ਕਰਦੇ ਹਾਂ ਕਿ ਲਿੰਗ ਆਧਾਰਿਤ ਧਰਮਾਂ ਦੇ ਵਿੱਚ, ਲਿੰਗ ਪਛਾਣ 'ਤੇ ਆਧਾਰਿਤ ਜਨਮ ਸੰਸਕਾਰ ਹਨਾ, ਜਨਮ ਸੰਸਕਾਰ ਦੇ ਵਿੱਚ ਆ ਜਾਂਦਾ। ਜਦੋਂ ਮੁੰਡਾ ਪੈਦਾ ਹੁੰਦਾ ਉਦੋਂ ਤਾਂ ਬਹੁਤ ਰੋ ਰੀਤਾਂ ਨੇ ਸਾਰੇ ਧਰਮਾਂ ਵਿੱਚ, ਕਿਸੇ ਇੱਕ ਧਰਮ 'ਚ ਨਹੀਂ, ਸਾਰੇ ਧਰਮਾਂ ਵਿੱਚ ਹੀ ਮੁੰਡੇ ਲਈ ਬਹੁਤ ਰੋ ਰੀਤਾਂ ਨੇ, ਬਹੁਤ ਖੁਸ਼ੀਆਂ ਦੇ ਗੀਤ ਨੇ, ਪਰ ਜਿਹੜੀਆਂ ਕੁੜੀਆਂ ਨੇ ਉਹਨਾਂ ਲਈ
ਬਹੁਤ ਘੱਟ ਜਾਂ ਨਾ ਮਾਤਰ ਹੀ ਰੋ ਰੀਤਾਂ ਨੇ। ਅਤੇ ਉਤੋਂ ਨੈਕਸਟ ਪੁਆਇੰਟ ਆਪਾਂ ਡਿਸਕਸ ਕਰਾਂਗੇ ਫਿਊਨਰਲ ਸੈਰੇਮਨੀਜ਼, ਅੰਤਿਮ ਸੰਸਕਾਰ ਹੈ ਨਾ। ਫਿਊਨਰਲ ਸੈਰੇਮਨੀਜ਼ ਦੇ ਵਿੱਚ ਜ਼ਿਆਦਾਤਰ ਤਾਂ ਆਪਾਂ ਆਮ ਵਿਚਰਦੇ ਹੋ, ਤੁਸੀਂ ਦੇਖਦੇ ਹੀ ਹੋ ਕਿ ਜਦੋਂ ਸੰਸਕਾਰ ਕਰਨ ਲਈ ਫਿਊਨਰਲ ਲਈ ਲਿਜਾਇਆ ਜਾਂਦਾ ਹੈ ਤਾਂ ਸਿਰਫ ਮਰਦ ਅੱਗੇ ਹੁੰਦੇ ਆ ਨਾ, ਫਿਊਨਰਲ ਵੇਲੇ ਮਰਦ ਹੀ ਫਿਊਨਰਲ ਕਰਦੇ ਆ, ਮਰਦ ਹੀ ਕ੍ਰੀਮੇਸ਼ਨ ਕਰਦੇ ਆ, ਚਾਹੇ ਅੱਗ ਲਾਉਣੀ ਹੈ ਚਾਹੇ ਦਫਨਾਉਣਾ, ਮਰਦ ਗਾਂ ਹੁੰਦੇ ਨੇ, ਮਰਦ ਅੱਗੇ ਹੋ ਕੇ ਉਹਨਾਂ ਨੂੰ ਦਫਨਾਉਂਦੇ ਆ, ਮਰਦ ਅੱਗੇ ਹੋ ਕੇ ਦਾਹ ਸੰਸਕਾਰ ਕਰਦੇ ਆ, ਅਗਨ ਭੇਟ ਕਰਦੇ ਆ, ਅਗਨ ਅੱਗ ਲਗਾਉਂਦੇ ਆ ਨਾ। ਉਹ ਕਿਤੇ ਨਾ ਕਿਤੇ ਇਸ ਚੀਜ਼ ਨੂੰ ਹਾਵੀ ਬਣਾਉਂਦਾ ਕਿ ਜੇ ਤੁਹਾਡਾ ਪੁੱਤਰ ਹੈ ਫਿਰ ਤਾਂ ਤੁਹਾਨੂੰ ਉਹ ਸੰਸਕਾਰ ਤੁਹਾਡਾ ਹੋ ਸਕਦਾ, ਜੇ ਧੀ ਹੋਵੇ, ਜੇ ਪੁੱਤਰ ਹੈ ਹੀ ਨਹੀਂ ਫਿਰ ਕਹਿੰਦੇ ਨਾ ਜੀ ਜਵਾਈ ਕਰ ਦੇਵੇ। ਮਤਲਬ ਕਿ ਕਿਤੇ ਨਾ ਕਿਤੇ ਮਰਦ ਦਾ ਦਬਦਬਾ ਜਿਹੜਾ ਆ ਉਹ ਇਹਨਾਂ ਸੰਸਕਾਰਾਂ ਦੇ ਵਿੱਚ ਵੀ ਬਣਾਇਆ ਗਿਆ, ਪਰ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜੇ ਸੰਸਕਾਰ ਨੇ, ਜਨਮ ਸੰਸਕਾਰ, ਮੌਤ ਸੰਸਕਾਰ, ਇਹ ਧਰਮ ਦੇ ਅਧੀਨ ਆਉਂਦੇ ਆ, ਇਹ ਸਮਾਜਿਕ ਰੀਤੀਆਂ ਨੇ, ਇਹ ਧਾਰਮਿਕ ਰੀਤੀਆਂ ਨਹੀਂ ਹੈਗੀਆਂ, ਨਾ ਹੀ ਆਪਾਂ ਨੂੰ ਇਹਨਾਂ ਨੂੰ ਧਾਰਮਿਕ ਰੀਤੀ ਮੰਨਣਾ ਚਾਹੀਦਾ ਆ। ਅਤੇ ਲਾਸਟ ਜਿਹੜਾ ਆਪਾਂ ਪੁਆਇੰਟ ਡਿਸਕਸ ਕਰਨਾ ਆ, ਲਾਸਟ ਪੁਆਇੰਟ ਆਪਾਂ ਡਿਸਕਸ ਕਰਾਂਗੇ ਧਾਰਮਿਕ ਅਭਿਆਸਾਂ ਉੱਤੇ ਸੱਭਿਆਚਾਰਕ ਪ੍ਰਭਾਵ, ਕਲਚਰਲ ਇਫੈਕਟਸ ਔਨ ਰਿਲੀਜੀਅਸ ਪ੍ਰੈਕਟਿਸਿਸ। ਜਿਹੜੀਆਂ ਸਾਰੀਆਂ ਆਪਾਂ ਗੱਲਾਂ ਕੀਤੀਆਂ ਨੇ ਨਾ, ਹੈ ਨਾ, ਮੈਂ ਸ਼ੁਰੂ 'ਚ ਪਹਿਲੀ ਪਹਿਲੀ ਜੋ ਗੱਲ ਕੀਤੀ ਸੀ, ਮੈਂ ਸ਼ੁਰੂ ਦੇ ਵਿੱਚ ਕਿਹਾ ਸੀਗਾ ਕਿ ਧਰਮ ਜਿਹੜੀ ਆ ਉਹ ਇੱਕ ਆਈਡੀਓਲੋਜੀ ਲੈ ਕੇ ਚੱਲਾਂਗੇ ਆਪਾਂ, ਕਿ ਆਈਡੀਓਲੋਜੀ ਹੈ ਉਹਦੇ ਉੱਤੇ, ਉਸ ਆਈਡੀਓਲੋਜੀ ਨੂੰ ਇੰਟਰਪ੍ਰੇਟ ਕਰਨ ਵਾਲੇ, ਸਾਨੂੰ ਬੋਲ ਕੇ ਦੱਸਣ ਵਾਲੇ ਜਿਹੜੇ ਪ੍ਰਚਾਰਕ ਨੇ, ਪੁਜਾਰੀ ਨੇ, ਗ੍ਰੰਥੀ ਨੇ, ਉਹਨਾਂ ਦੀਆਂ ਗਲਤੀਆਂ ਨੇ ਜਿਨ੍ਹਾਂ ਕਰਕੇ ਆਪਾਂ ਕਹਿੰਦੇ ਹਾਂ ਕਿ ਨਹੀਂ ਜੀ ਧਰਮ ਦੇ ਵਿੱਚ ਕੋਈ ਨਿਖੇੜਾ ਆ ਰਿਹਾ ਜਾਂ ਗਿਰਾਵਟ ਆ ਰਹੀ ਆ। ਉਹ ਗਿਰਾਵਟ ਦਾ ਕੀ ਤੱਤ ਸਾਰਾ ਉਹ ਆਪਾਂ ਇਸ ਪੁਆਇੰਟ ਨਾਲ ਡਿਸਕਸ ਕਰਾਂਗੇ, ਕਲਚਰਲ ਇਫੈਕਟਸ ਔਨ ਰਿਲੀਜੀਅਸ ਪ੍ਰੈਕਟਿਸਿਸ, ਧਾਰਮਿਕ ਅਭਿਆਸਾਂ ਉੱਤੇ ਸੱਭਿਆਚਾਰਕ ਪ੍ਰਭਾਵ। ਵੱਖੋ ਵੱਖਰੇ ਸੱਭਿਆਚਾਰਕ ਤਜਰਬੇ ਕਾਰਨ ਧਾਰਮਿਕ ਪੂਜਾ ਵੱਖੋ ਵੱਖਰੀ ਹੋ ਸਕਦੀ ਹੈ। ਕਿਵੇਂ? ਹੁਣ ਆਪਾਂ ਸਿੱਖਾਂ ਦੇ ਵਿੱਚ ਹੀ ਲੈ ਲਈਏ, ਜਦੋਂ ਆਪਾਂ ਪਟਨਾ ਸਾਹਿਬ ਜਾਂਦੇ ਹਾਂ ਜਾਂ ਨਾਂਦੇੜ ਸਾਹਿਬ ਜਾਂਦੇ ਹਾਂ, ਉੱਥੇ ਤਿਲਕ ਵੀ ਲਗਾਏ ਜਾਂਦੇ ਨੇ, ਉੱਥੇ ਹੋਲੀ ਜਿਹੜੀ ਹੈ, ਅਨੰਦਪੁਰ ਸਾਹਿਬ ਦੀ ਹੋਲੀ ਜਿਹੜੀ ਹੈ, ਰੰਗਾਂ ਨਾਲ ਵੀ ਖੇਡੀ ਜਾਂਦੀ ਹੈ। ਕਈ ਖਿੱਤਿਆਂ ਦੇ ਵਿੱਚ ਰੰਗਾਂ ਦਾ ਵਿਰੋਧ ਵੀ ਕੀਤਾ ਜਾਂਦਾ ਕਿ ਰੰਗਾਂ ਨਾਲ ਨਹੀਂ ਖੇਡਣੀ, ਕਈ ਖਿੱਤਿਆਂ ਦੇ ਵਿੱਚ ਤਿਲਕ ਨੂੰ ਲਗਾਉਣਾ ਜਿਹੜਾ ਆ ਉਹ ਸਿਰਫ ਇਹ ਮੰਨਿਆ ਜਾਂਦਾ ਵੀ ਔਰਤਾਂ ਤਿਲਕ ਲਗਾਉਂਦੀਆਂ ਜਾਂ ਹਿੰਦੂ ਪੁਜਾਰੀ ਤਿਲਕ ਲਗਾਉਂਦੇ, ਇਸ ਲਈ ਤਿਲਕਾਂ ਨੂੰ ਮਨ੍ਹਾ ਕਰ ਦਿੰਦੇ ਆ। ਤਾਂ ਉਹ ਰੋ ਰੀਤਾਂ ਵੱਖੋ ਵੱਖਰੀਆਂ ਹੋ ਗਈਆਂ, ਉਹ ਵੱਖੋ ਵੱਖਰੀਆਂ ਕਰਨੀ ਕੀਤੀਆਂ ਕਿਹਨੇ? ਪੁਜਾਰੀਆਂ ਨੇ, ਪ੍ਰਚਾਰਕਾਂ ਨੇ, ਗ੍ਰੰਥੀਆਂ ਨੇ ਕੀਤੀਆਂ ਨਾ। ਜਦਕਿ ਧਰਮ ਨੇ ਤਾਂ ਸਿਰਫ ਇਹ ਦੱਸਿਆ ਨਾ ਕਿ ਫੋਲੋ ਕਰੋ, ਨਿਯਮ ਫੋਲੋ ਕਰੋ, ਤੁਹਾਡੀ ਮਰਿਆਦਾ ਕੀ ਹੈ, ਪਰੰਪਰਾ ਕੀ ਹੈ, ਕਿਸੇ ਦੀ ਮਰਿਆਦਾ ਕੀ ਹੈ, ਕਿਸੇ ਦੀ ਪਰੰਪਰਾ ਕੀ ਹੈ, ਉਹ ਹਰੇਕ ਦੀ ਆਪਣੀ ਪਰਸਨਲ ਧਰੋਹਰ ਹੈ। ਤੁਸੀਂ ਇੱਕ ਗੁਰੂ ਨੂੰ ਮੰਨਦੇ ਹੋ, ਇਹ ਵੱਡੀ ਗੱਲ ਹੈ। ਹੁਣ ਲਿੰਗ ਆਧਾਰਿਤ ਜੇ ਆਪਾਂ ਗੱਲ ਕਰ ਲਈਏ ਤਾਂ ਲਿੰਗ ਆਧਾਰਿਤ ਗੱਲ ਕਰੀਏ ਤਾਂ ਖਾਲਸਾ ਪੰਥ ਦੇ ਵਿੱਚ ਔਰਤਾਂ ਨੂੰ ਵੀ ਅੰਮ੍ਰਿਤ ਛਕਾਇਆ ਜਾਂਦਾ, ਮਰਦਾਂ ਨੂੰ ਵੀ ਅੰਮ੍ਰਿਤ ਛਕਾਇਆ ਜਾਂਦਾ। ਮਰਦ ਹਥਿਆਰ ਰੱਖ ਸਕਦੇ ਆ, ਸ਼ਸਤਰ ਰੱਖ ਸਕਦੇ ਆ, ਔਰਤ ਸ਼ਸਤਰ ਰੱਖ ਸਕਦੀ ਹੈ। ਇਸੇ ਤਰ੍ਹਾਂ ਹੀ ਰਾਜਿਆਂ ਨੇ ਜੇ ਸ਼ਸਤਰ ਰੱਖੇ ਨੇ, ਰਾਣੀਆਂ ਨੇ ਵੀ ਸ਼ਸਤਰ ਰੱਖੇ ਨੇ। ਜੇ ਦੇਵਤਿਆਂ ਕੋਲ ਸ਼ਸਤਰ ਨੇ ਤਾਂ ਦੇਵੀਆਂ ਵੀ ਕਾਫੀ ਇਹੋ ਜਿਹੀਆਂ ਨੇ, ਦੇਵੀ ਮਾਤਾ ਜੀ ਇਹੋ ਜਿਹੀਆਂ ਨੇ ਜਿਨ੍ਹਾਂ ਕੋਲ ਸ਼ਸਤਰ ਨੇ, ਸ਼ਸਤਰਧਾਰੀ ਨੇ। ਤਾਂ ਧਰਮ ਨਹੀਂ ਵਖਰੇਵਾਂ ਕਰ ਰਿਹਾ, ਜਿਹੜੇ ਧਰਮ ਨੂੰ ਚਲਾਉਣ ਵਾਲੇ ਗਾਂ ਆਗੂ ਨੇ ਉਹ ਕਿਤੇ ਨਾ ਕਿਤੇ ਲਿੰਗ ਆਧਾਰਿਤ ਵੰਡ ਜਿਹੜੇ ਨੇ ਉਹ ਕਰਦੇ ਨੇ, ਜਾਂ ਫਿਰ ਸਾਡੇ ਵਰਗੇ ਜਿਹੜੇ ਹੀਣ ਸੋਚ ਦੇ ਅਧਿਆਪਕ ਹੁੰਦੇ ਨੇ ਉਹ ਕਿਤੇ ਨਾ ਕਿਤੇ ਧਰਮ ਨੂੰ ਇਸ ਤਰ੍ਹਾਂ ਡਿਪਿਕਟ ਕਰ ਦਿੰਦੇ ਨੇ ਕਿ ਉਹ ਲਿੰਗ ਆਧਾਰਿਤ ਵੰਡ ਕਰਕੇ ਫਿਰ ਆਪਣੇ ਮਤਲਬ ਕੱਢ ਲਏ ਜਾਂਦੇ ਨੇ। ਅਤੇ ਧਰਮ ਦੇ ਆਧਾਰਿਤ ਜੇ ਆਪਾਂ ਗੱਲ ਕਰ ਲਈਏ ਤਾਂ ਮੈਨੂੰ ਨਹੀਂ ਲੱਗਦਾ ਕਿ ਧਰਮ ਦੇ ਉੱਤੇ ਦੋਹਾਂ ਲਿੰਗਾਂ ਦੇ ਵਿੱਚੋਂ ਕੋਈ ਵੀ ਇੱਕ ਲਿੰਗ ਕਾਬਜ਼ ਹੈ। ਆਪਾਂ ਇਹਨਾਂ ਗੱਲਾਂ ਤੋਂ ਉੱਠ ਕੇ ਗਾਂਹ ਚੱਲੀਏ। ਇਸ ਸਿਲੇਬਸ ਲਈ ਤਾਂ ਇਹ ਬਹੁਤ ਜ਼ਰੂਰੀ ਹੈ, ਜਿਹੜੇ ਪੁਆਇੰਟਸ ਆਪਾਂ ਡਿਸਕਸ ਕੀਤੇ ਨੇ ਇਹ ਬਹੁਤ ਜ਼ਰੂਰੀ ਨੇ, ਜਿਹੜੇ ਤੁਸੀਂ ਡਿਸਕਸ ਕਰਨੇ ਆ, ਡਿਟੇਲਸ ਦੇ ਵਿੱਚ ਲਿਖਣੇ ਆ ਆਪਣੀ ਇਗਜ਼ਾਮ ਦੇ। ਪਰ ਇਹ ਆਪਾਂ ਸੋਚੀਏ ਅਤੇ ਵਿਚਾਰੀਏ ਕਿ ਕੀ ਸੱਚੀ ਧਰਮ ਲਿੰਗ ਦੇ ਆਧਾਰ 'ਤੇ ਵਖਰੇਵਾਂ ਕਰਦਾ ਹੈ, ਜਾਂ ਧਰਮ ਨੂੰ ਪੜ੍ਹਾਉਣ ਵਾਲੇ ਸਾਡੇ ਵਰਗੇ ਹੀਣ ਅਧਿਆਪਕ ਲਿੰਗ ਦਾ ਵਖਰੇਵਾਂ ਕਰ ਰਹੇ ਨੇ। ਅੰਤ ਦੇ ਵਿੱਚ ਮੈਂ ਕੁਝ ਤੁੱਕਾਂ ਗੁਰਬਾਣੀ ਦੀਆਂ ਪੜ੍ਹਨੀਆਂ ਚਾਹੂੰਗਾ। ਇੱਕ ਸ਼ਬਦ ਹੈ ਗੁਰਬਾਣੀ ਦਾ ਕਿ ਭੰਡ ਜੰਮੀ ਹੈ ਭੰਡ ਨਿੰਮੀ ਹੈ ਭੰਡ ਮੰਗਣ ਵੀ ਆਹੋ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹੋ, ਭੰਡ ਮੂਆ ਭੰਡ ਭਾਲੀ ਹੈ ਭੰਡ ਹੋਵੇ ਬੰਧਾਨ, ਸੋ ਕਿਉਂ ਮੰਦਾ ਆਖੀਐ ਜਿਤ ਜੰਮੇ ਰਾਜਾਨ।
ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇੱਕ ਹਲੂਣਾ ਦਿੰਦੇ ਹੋਏ ਕਿਹਾ, ਸੋ ਕਿਉਂ ਮੰਦਾ ਆਖੀਐ ਜਿਤ ਜੰਮੇ ਰਾਜਾਨ। ਔਰਤ ਨੂੰ ਨਿੰਦਣਾ ਨਹੀਂ ਚਾਹੀਦਾ, ਔਰਤ ਅਤੇ ਮਰਦ ਬਰਾਬਰ ਨੇ, ਆਓ ਬਰਾਬਰਤਾ ਦਾ ਹੋਕਾ ਦੇਈਏ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਅਤੇ ਜੇ ਨਹੀਂ ਪਸੰਦ ਆਈ ਤਾਂ ਕਮੈਂਟ ਕਰਕੇ ਜ਼ਰੂਰ ਆਪਣੀਆਂ ਜਿਹੜੀਆਂ ਸਲਾਹਾਂ ਨੇ ਉਹ ਦਿਓ। ਤੁਹਾਡੀ ਜਿਹੜੀ ਫੀਡਬੈਕ ਹੈ ਸਲਾਹ ਰੂਪ ਦੇ ਵਿੱਚ, ਉਹ ਨੈਕਸਟ ਵੀਡੀਓ ਦੇ ਵਿੱਚ ਆਪਾਂ ਅਪਣਾ ਕੇ ਨੈਕਸਟ ਵੀਡੀਓ ਨੂੰ ਹੋਰ ਅੱਛੀ ਬਣਾਵਾਂਗੇ। ਜੇ ਤੁਹਾਨੂੰ ਕਿਸੇ ਵੀ ਗੱਲ ਤੋਂ ਇਹ ਲੱਗਿਆ ਹੈ, ਇਸ ਵੀਡੀਓ ਦੇ ਵਿੱਚ ਕਿਸੇ ਵੀ ਗੱਲ ਨਾਲ ਤੁਹਾਡੀ ਫੀਲਿੰਗਸ ਜਾਂ ਸੈਂਟੀਮੈਂਟਸ ਹਰਟ ਹੋਏ ਨੇ, ਮੈਂ ਦੋਵੇਂ ਹੱਥ ਜੋੜ ਕੇ ਤੁਹਾਡੇ ਤੋਂ ਫਿਰ ਮਾਫੀ ਮੰਗਦਾ ਹਾਂ। ਜਿੰਨੀਆਂ ਵੀ ਗੱਲਾਂ ਇਸ ਵੀਡੀਓ ਵਿੱਚ ਆਪਾਂ ਡਿਸਕਸ ਕੀਤੀਆਂ ਉਹ ਸਾਰੇ ਫੈਕਟਸ ਨੇ, ਅਤੇ ਜੋ ਆਪਾਂ ਕਿਤਾਬਾਂ ਪੜ੍ਹਦੇ ਹਾਂ ਉਹਨਾਂ ਕਿਤਾਬਾਂ ਵਿੱਚੋਂ ਪੜ੍ਹ ਕੇ ਕੀਤੀਆਂ, ਕੁਛ ਮੈਂ ਜੀਵਨ ਜਾਚ ਦੇ ਵਿੱਚ ਆਪਾਂ ਜੋ ਆਮ ਸਧਾਰਨ ਸੰਸਾਰ ਵਿੱਚ ਦੇਖਦੇ ਹਾਂ ਉਹਨਾਂ 'ਚੋਂ ਕੀਤੀਆਂ ਨੇ। ਅਤੇ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਇਸ ਟੋਪਿਕ ਨੂੰ ਲਿਖਣਾ ਹੈ, ਅਤੇ ਇਸੇ ਤਰ੍ਹਾਂ ਹੀ ਟੋਪਿਕ ਜਿਹੜਾ ਹੈ ਅਗਾਂਹ ਚੱਲਦਾ ਰਹੇਗਾ। ਇਸ ਟੋਪਿਕ ਨੂੰ ਧਿਆਨ ਨਾਲ ਪੜ੍ਹੋ ਅਤੇ ਵਿਚਾਰੋ ਆਪਣੇ ਜੀਵਨ ਵਿੱਚ ਵੀ, ਅਤੇ ਆਪਣੇ ਵਿਦਿਆਰਥੀਆਂ ਨੂੰ ਵੀ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।